अपनी ड्यूटी के दौरान 4 जनवरी 1998 ਨੂੰ ਭਾਈ ਨਰਮਲ ਸਿੰਘ ਜੋ ਕਿ ਸਿਕਿਉਰਿਟੀ ਦੀ ਜੌਬ ਕਰਦੇ ਸਨ 1998 ਦੇ ਵਿੱਚ ਡਿਊਟੀ ਦੇ ਦੌਰਾਨ ਜੋ ਕਿ ਨਸਲੀ ਵਿਅਕਤੀਆਂ ਦੇ ਵੱਲੋਂ ਸ਼ਰੇਆਮ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਜੋ ਵਿਸ਼ੇਸ਼ ਤੌਰ ਤੇ ਇੱਥੇ ਦੀ ਸੰਗਤਾਂ ਨੇ ਜੋ ਉਪਰਾਲਾ ਕੀਤਾ ਹੈ, ਜਿਸ ਦੇ ਵਿੱਚ ਸਾਡੀਆਂ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਨੇ ਹਿੱਸਾ ਲਿਆ ਹੈ, ਪਹੁੰਚੀਆਂ ਹਨ। ਸਾਰਿਆਂ ਨੂੰ ਗੁਰੂ ਘਰ ਪੁੱਜਣ ਤੇ ਜੀਓ ਆਖਦੇ ਹਾਂ। ਵਿਸ਼ੇਸ਼ ਤੌਰ ਤੇ ਜੋ ਨਿਊ ਇਲੈਕਟਡ ਸਰੀ ਮੇਅਰ ਮਿਸਿਸ ਬਰਿੰਡਾ ਲੌਕ, ऑनरेबल BC एजुकेशन मिनिस्टर भैन जी रचना सिंह, उगे जर्नलिस्ट भाई गुरप्रीत सिंह ਅਤੇ ਭਾਈ ਨਿਰਮਲ ਸਿੰਘ ਜੀ ਦੇ ਦੋਤੇ ਭਾਈ ਪਰਮਜੀਤ ਸਿੰਘ ਸੰਧੂ ਤੇ ਹੋਰ ਬਹੁਤ ਸਾਰੀਆਂ ਨਾਮਵਰ ਸ਼ਖਸੀਅਤਾਂ ਨੇ ਹਾਜ਼ਰੀ ਭਰੀ ਹੈ। ਸਾਰਿਆਂ ਨੂੰ ਗੁਰੂ ਘਰ ਪੁੱਜਣ ਤੇ ਜੀਓ ਆਖਦੇ ਹਾਂ। ਸੋ ਅੱਜ ਭਾਈ ਨਿਰਮਲ ਸਿੰਘ ਜੀ, ਜਿਨ੍ਹਾਂ ਦੀ ਜਿਸ ਤਰ੍ਹਾਂ ਦੱਸਿਆ ਹੈ ਕਿ 4 ਜਨਵਰੀ 1998 ਨੂੰ ਡਿਊਟੀ ਦੌਰਾਨ ਹੱਤਿਆ ਕਰ ਦਿੱਤੀ ਗਈ ਸੀ ਨਸਲੀ ਵਿਅਕਤੀਆਂ ਦੇ ਵੱਲੋਂ, ਉਹਨਾਂ ਨੂੰ ਸਿਟੀ ਆਫ ਸਰੀ ਵੱਲੋਂ ਪ੍ਰੋਕਲੇਮੇਸ਼ਨ ਕੀਤੀ ਗਈ ਹੈ, ਜਿਸ ਦੇ ਸੰਬੰਧ ਦੇ ਵਿੱਚ ਅੱਜ ਦਾ ਜੋ ਅੱਧੇ ਕੁ ਘੰਟੇ ਦਾ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ ਹੈ, ਉਸ ਸੰਬੰਧ ਦੇ ਵਿੱਚ ਹੀ ਵਿਚਾਰਾਂ ਕਰਨ ਦੇ ਵਾਸਤੇ ਹੁਣ ਅਸੀਂ ਸਭ ਤੋਂ ਪਹਿਲਾਂ ਬੇਨਤੀ ਕਰਾਂਗੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਗੁਰਪ੍ਰੀਤ ਸਿੰਘ ਜੀ, ਜੋ ਮਨੁੱਖੀ ਹੱਕਾਂ ਦੀ ਗੱਲ ਕਰਦੇ ਨੇ, ਘੱਟ ਗਿਣਤੀਆਂ ਤੇ ਚਾਹੇ ਕਿਸੇ ਵੀ ਰੰਗ ਦੇ ਭੇਦਭਾਵ ਤੇ ਕੋਈ ਵੀ ਨਸਲੀ ਹਮਲਾ ਹੁੰਦਾ ਹੈ, ਹਮੇਸ਼ਾ ਆਪਣੀ ਦ੍ਰਿੜਤਾ ਦੇ ਨਾਲ ਆਵਾਜ਼ ਬੁਲੰਦ ਕਰਦੇ ਨੇ। ਉਹਨਾਂ ਦੇ ਉਦਮ ਤੇ ਸਹਿਯੋਗ ਸਦਕਾ ਹੀ ਇਹ ਅੱਜ ਦਾ ਜੋ ਪ੍ਰੋਗਰਾਮ ਰੱਖਿਆ ਜਾ ਸਕਿਆ ਹੈ। ਸੋ ਹੁਣ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਆਪਣੇ ਚੰਦ ਸ਼ਬਦ ਸੰਗਤਾਂ ਦੇ ਨਾਲ ਸਾਂਝੇ ਕਰਨ। ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੀਤ ਸਿੰਘ ਤੂਰ ਹੋਣਾ ਦਾ ਬਹੁਤ ਧੰਨਵਾਦ। ਬੜੇ ਨੇਕ ਸ਼ਬਦਾਂ ਦੇ ਵਿੱਚ ਉਹਨਾਂ ਨੇ ਇਸ ਨਿਮਾਣੇ ਜਿਹੇ ਬੰਦੇ ਦੀ ਇੰਟਰੋਡਕਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਸਾਡੇ ਵੀਰ, ਸਾਡੇ ਦੋਸਤ ਤੇ ਪ੍ਰਧਾਨ ਹਰਦੀਪ ਸਿੰਘ ਨਿੱਜਰ ਤੇ ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕੀਤਾ। ਇਹਨਾਂ ਨੇ ਪਿਛਲੇ ਸਾਲ ਨਿਰਮਲ ਸਿੰਘ ਗਿੱਲ ਹੋਣਾ ਦੀ ਫੋਟੋ ਵੀ ਸੁਸ਼ੋਭਿਤ ਕਰਵਾਈ ਆ ਸੀਨੀਅਰ ਸੈਂਟਰ ਵਿਖੇ। ਨਾਲ ਦੀ ਨਾਲ ਬਰਿੰਡਾ ਲੌਕ ਦਾ ਧੰਨਵਾਦ, ਜਿਹੜੀ ਮੇਅਰ ਹੈ, ਜਿਸ ਨੇ 6 ਜਨਵਰੀ ਨੂੰ ਨਿਰਮਲ ਸਿੰਘ ਗਿੱਲ ਡੇ ਐਲਾਨ ਦਿੱਤਾ। ਇਸ ਤੋਂ ਇਲਾਵਾ ਬੀਬੀ ਰਚਨਾ ਸਿੰਘ ਐਜੂਕੇਸ਼ਨ ਮਿਨਿਸਟਰ ਪਹੁੰਚੇ ਨੇ ਇੱਥੇ, ਉਹ ਵੀ ਇੱਕ ਆਪਣੇ ਵੱਲੋਂ ਮਾਨ ਚਿੰਨ੍ਹ ਦੇਣਗੇ ਗੁਰਦੁਆਰਾ ਸਾਹਿਬ ਨੂੰ। ਟੋਨੀ ਮੈਕਲੀਅਰ, ਜਿਹੜਾ ਕਿਸੇ ਵੇਲੇ ਨਸਲਵਾਦੀ ਸੀ, ਬਾਅਦ 'ਚ ਉਸਨੇ ਵਿਚਾਰ ਬਦਲ ਲਏ, ਉਸ ਕਤਲ ਦੀ ਨਜ਼ਰਵਾਰੀ ਬਾਰ-ਬਾਰ ਲੈਂਦਾ, ਮਾਫੀ ਮੰਗਦਾ। ਉਸਨੇ ਕਿਤਾਬ ਵੀ ਲਿਖੀ ਹੈ, ਉਹ ਵੀ ਇੱਥੇ ਹਾਜ਼ਰ ਹੈ, ਉਸ ਦੇ ਵਿਚਾਰ ਸੁਣਾਂਗੇ। ਉਸ ਦਾ ਵੀ ਧੰਨਵਾਦ ਕਿ ਨਿਰਮਲ ਸਿੰਘ ਗਿੱਲ ਦੇ ਉਸ ਕੁਰਬਾਨੀ ਨੂੰ ਉਸਨੇ ਜਿਉਂਦਾ ਰੱਖਿਆ, ਉਸ ਦੇ ਇਤਿਹਾਸ ਨੂੰ। ਇਮਤਿਆਜ਼ ਪੋਪਟ, ਜਿਸ ਨੇ ਡਾਕੂਮੈਂਟਰੀ ਬਣਾਈ, ਉਹ ਵੀ ਇੱਥੇ ਹਾਜ਼ਰ ਹੈ, ਉਸ ਦਾ ਵੀ ਧੰਨਵਾਦ। ਪਰ ਉਸ ਤੋਂ ਪਹਿਲਾਂ ਜੇ ਮੈਂ ਆਪਣੀ ਗੱਲ ਸੰਖੇਪ 'ਚ ਕਰਾਂ, ਬੀਬੀ ਰਣਜੀਤ ਕੌਰ, ਜਿਹੜੀ ਉਹਨਾਂ ਦੀ ਬੇਟੀ ਇਸ ਸਮੇਂ ਭਾਰਤ ਵਿੱਚ ਰਹਿ ਰਹੀ ਹੈ, ਨਿਰਮਲ ਸਿੰਘ ਗਿੱਲ ਦੀ, ਉਹਨਾਂ ਨੇ ਆਪਣਾ ਸੁਨੇਹਾ ਭੇਜਿਆ, ਉਹ ਮੈਂ ਪੜ੍ਹ ਕੇ ਸੁਣਾਉਣਾ ਚਾਹੂੰਗਾ। ਉਹ ਲਿਖਦੀ ਹੈ, ਜਿਸਮਾਨੀ ਤੌਰ 'ਤੇ ਭਾਵੇਂ ਇੰਡੀਆ 'ਚ ਹਾਂ, ਪਰ ਦਿਲ ਨਸਲਵਾਦੀ ਸੋਚ ਨਾਲ ਘੋਰ ਨਫ਼ਰਤ ਤੇ ਦੁੱਖ ਨਾਲ ਆਪਣੇ ਪਿਤਾ ਨੂੰ ਸ਼ਰਧਾਂਜਲੀ ਦੇ ਰਿਹਾ ਹੈ। ਇਹਨਾਂ ਜ਼ਖਮਾਂ ਦਾ ਕੀ ਕਹਿਣਾ, ਜਿਨ੍ਹਾਂ ਰੋਜ਼ ਹਰੇ ਰਹਿਣਾ। ਤੁਸੀਂ ਸਾਰੇ ਨਿਰਮਲ ਸਿੰਘ ਗਿੱਲ ਨੂੰ ਸਿਰਫ ਸ਼ਰਧਾਂਜਲੀ ਦੇਣ ਹੀ ਨਹੀਂ ਆਏ, ਸਗੋਂ ਉਹਨਾਂ ਨੂੰ ਯਾਦ ਕਰਕੇ ਕੁੱਲ ਦੁਨੀਆ 'ਚੋਂ ਨਸਲੀ ਨਫ਼ਰਤ ਖਤਮ ਕਰਕੇ ਇਨਸਾਨੀ ਭਾਈਚਾਰਾ ਸਿਰਜਣ ਦੀ ਲੜਾਈ ਜਾਰੀ ਰੱਖਣ ਦਾ ਪ੍ਰਣ ਲੈਣ ਆਏ ਹੋ। ਮੈਂ ਨਿਰਮਲ ਗਿੱਲ ਦੀ ਬੇਟੀ ਰਣਜੀਤ ਕੌਰ ਤਨੋਂ ਮਨੋਂ ਇਸ ਲੜਾਈ 'ਚ ਸ਼ਾਮਲ ਰਹਿਣ ਦਾ ਪ੍ਰਣ ਕਰਦੀ ਹਾਂ ਤੇ ਆਪ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੀ ਹਾਂ।
ਸੋ ਜੇ ਸੰਖੇਪ 'ਚ ਗੱਲ ਕਰਨੀ ਹੋਵੇ ਤਾਂ 4 ਜਨਵਰੀ 1998 ਨੂੰ ਜਦੋਂ ਗੋਰੇ ਨਸਲਵਾਦੀਆਂ ਨੇ ਗੁਰਦੁਆਰਾ ਸਾਹਿਬ 'ਤੇ ਹਮਲਾ ਕੀਤਾ ਤਾਂ ਨਿਰਮਲ ਸਿੰਘ ਗਿੱਲ ਹੋਰਾਂ ਨੇ ਇਨ ਦ ਲਾਈਨ ਆਫ ਡਿਊਟੀ ਆਪਣੀ ਜਾਨ ਦਿੱਤੀ ਗੁਰਦੁਆਰੇ ਦੀ ਆਨ ਸ਼ਾਨ ਦੀ ਖਾਤਰ। ਇਹ ਗੱਲ ਯਾਦ ਰੱਖਣੀ ਬਹੁਤ ਜ਼ਰੂਰੀ ਹੈ ਕਿਉਂਕਿ ਮੈਂ ਇੱਕ ਪੱਤਰਕਾਰ ਹਾਂ। ਸੋ ਮੈਂ ਸੰਖੇਪ 'ਚ ਗੱਲ ਇਹ ਕਰੂੰਗਾ ਕਿ ਇਸ ਘਟਨਾ ਨੂੰ ਯਾਦ ਕਰਨਾ ਕਿਉਂ ਜ਼ਰੂਰੀ ਹੈ ਤੇ ਅੱਜ ਦੇ ਲਈ ਇਸ ਨੂੰ ਯਾਦ ਕਰਨ ਦਾ ਕੀ ਅਰਥ ਹੈ, ਯਾਨੀ ਅੱਜ ਦੇ ਸਮੇਂ 'ਚ ਇਹ ਘਟਨਾ ਕਿਉਂ ਪ੍ਰਸੰਗਕ ਹੈ। ਪਹਿਲੀ ਗੱਲ ਤਾਂ ਇਹ ਕਿ ਨਸਲਵਾਦ ਅਜੇ ਵੀ ਜਿਉਂਦਾ ਹੈ, ਮਰਿਆ ਨਹੀਂ ਹੈ। ਜੋ 25 ਸਾਲ ਪਹਿਲਾਂ ਹੋਇਆ ਉਹ ਬਾਅਦ 'ਚ ਲਗਾਤਾਰ ਹੁੰਦਾ ਰਿਹਾ। ਮਿਸਾਲ ਦੇ ਤੌਰ ਤੇ ਇਸੇ ਮਹੀਨੇ 2017 ਦੇ ਵਿੱਚ ਕੁਬੈਕ ਦੀ ਮਸਜਿਦ ਵਿੱਚ ਨਸਲੀ ਹਮਲਾ ਹੋਇਆ, 6 ਸ਼ਰਧਾਲੂ ਮਾਰ ਦਿੱਤੇ ਗਏ। 2021 ਵਿੱਚ, ਬਹੁਤੀ ਪੁਰਾਣੀ ਗੱਲ ਨਹੀਂ, ਸਾਡੇ ਨਾਲ ਲੱਗਦਾ ਸ਼ਹਿਰ ਲੈਂਗਲੀ, ਉੱਥੋਂ ਦੀ ਮਸਜਿਦ ਨੂੰ ਧਮਕੀ ਦਿੱਤੀ ਗਈ ਕਿ ਜੋ ਕੁਝ ਕ੍ਰਾਈਸਟ ਚਰਚ ਵਿੱਚ ਹੋਇਆ ਸੀ ਉਹ ਇੱਥੇ ਦੁਹਰਾਇਆ ਜਾਊਗਾ। ਕ੍ਰਾਈਸਟ ਚਰਚ ਨਿਊਜ਼ੀਲੈਂਡ ਦਾ ਉਹ ਇਲਾਕਾ ਜਿੱਥੇ ਮਸੀਤਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। 2019 'ਚ 51 ਵਿਅਕਤੀ ਮਰੇ ਸੀ। ਮੈਂ ਯਾਦ ਕਰਾਉਣਾ ਚਾਹੁੰਦਾ, ਇੱਕ ਵਾਰ ਫਿਰ ਧੰਨਵਾਦ ਕਰਨਾ ਬਣਦਾ ਹਰਦੀਪ ਸਿੰਘ ਨਿੱਜਰ ਦਾ। ਇਹਨਾਂ ਨੇ ਇਸੇ ਗੁਰੂ ਘਰ ਦੇ ਵਿੱਚ ਕ੍ਰਾਈਸਟ ਚਰਚ ਦੇ ਉਹਨਾਂ ਮ੍ਰਿਤਕਾਂ ਲਈ ਪਾਠ ਖੁਲਾਇਆ, ਅਰਦਾਸ ਹੋਈ। ਉਸੇ ਤਰਸ ਤੇ ਜਦੋਂ ਮੂਲ ਵਾਸੀ ਬੱਚਿਆਂ ਦੇ ਪਿੰਜਰ ਲੱਭੇ, ਉਸ ਦੇ ਲਈ ਵੀ ਹਰਦੀਪ ਸਿੰਘ ਨਿੱਜਰ ਉਹਨਾਂ ਨੇ ਇੱਥੇ ਉਪਰਾਲਾ ਕੀਤਾ। ਸੋ ਇਹ ਨੌਜਵਾਨ ਲਗਾਤਾਰ ਉਹਨਾਂ ਕਾਰਵਾਈਆਂ ਦਾ ਨੋਟਿਸ ਲੈ ਕੇ ਆਪਣੇ ਵੱਲੋਂ ਬਣਦੀ ਸਰ ਦੀ ਕਾਰਵਾਈ ਕਰਦਾ ਰਿਹਾ। ਇਸ ਤੋਂ ਇਲਾਵਾ ਤੁਸੀਂ ਦੇਖੋ 2012 ਦੇ ਵਿੱਚ ਵਿਸਕੌਨਸਨ ਦੇ ਗੁਰੂ ਘਰ 'ਚ ਘਟਨਾ ਹੋਈ, 6 ਵਿਅਕਤੀ ਮਰੇ, ਉਹ ਵੀ ਨਸਲੀ ਘਟਨਾ ਸੀ। ਦਰਅਸਲ ਨਸਲਵਾਦ ਤਾਂ ਇੱਥੇ ਉਸ ਸਮੇਂ ਤੋਂ ਜਾਰੀ ਹੈ ਜਦੋਂ ਦੇ ਬਸਤੀਵਾਦੀ ਨੇ ਇੱਥੇ ਆ ਕੇ ਪੈਰ ਜਮਾ ਲਏ, ਉੱਤਰੀ ਅਮਰੀਕਾ ਦੀ ਧਰਤੀ ਤੇ ਕਬਜ਼ਾ ਕਰ ਲਿਆ, ਮੂਲ ਵਾਸੀ ਹਾਸ਼ੀਆਗ੍ਰਸਤ ਕਰ ਦਿੱਤੇ ਗਏ ਔਰ ਇਹ ਜਚਾਇਆ ਗਿਆ ਕਿ ਸਾਡੀ ਨਸਲ ਸਭ ਤੋਂ ਉੱਚੀ, ਸਭ ਤੋਂ ਸੁੱਚੀ ਹੈ। 1913 ਤੋਂ ਸਾਡੇ ਬਜ਼ੁਰਗ ਗਦਰ ਪਾਰਟੀ ਜਿਨ੍ਹਾਂ ਨੇ ਬਣਾਈ, ਨਸਲਵਾਦ ਦੇ ਖਿਲਾਫ ਲੜਾਈ ਲੜਦੇ ਆਏ ਨੇ। ਜਿਹੜੇ ਗੋਰੇ ਨਸਲਵਾਦੀ ਨੇ ਉਹਨਾਂ ਨੂੰ ਸਾਡੇ ਭੂਰੇ ਰੰਗ ਨਾਲ ਤਕਲੀਫ ਹੈ, ਉਹਨਾਂ ਨੂੰ ਦਸਤਾਰ ਨਾਲ ਤਕਲੀਫ ਹੈ, ਹਿਜਾਬ ਨਾਲ ਤਕਲੀਫ ਹੈ, ਖਾਣੇ ਦੀ ਖੁਸ਼ਬੂ ਨਾਲ ਤਕਲੀਫ ਹੈ, ਤੇ ਜਿਹੜੇ ਇੱਥੋਂ ਦੇ ਮੂਲ ਵਾਸੀ ਉਹਨਾਂ ਪ੍ਰਤੀ ਹਮੇਸ਼ਾ ਹੀ ਉਹਨਾਂ ਨੇ ਘਿਰਨਾ ਵਾਲੀ ਸੋਚ ਰਹੀ ਹੈ। ਸੋ ਚਾਹੀਦਾ ਹੈ ਕਿ ਅਸੀਂ ਇਸ ਗੱਲ ਨੂੰ ਸਮਝੀਏ, ਇਹ ਲੜਾਈ 'ਚ ਅਸੀਂ ਸਾਰੇ ਇਕੱਠੇ ਹਾਂ। ਜਦੋਂ ਸਤੰਬਰ 11 ਦਾ ਹਮਲਾ ਹੋਇਆ, ਕੁਝ ਸਿੱਖਾਂ 'ਤੇ ਵੀ ਹਮਲੇ ਹੋਏ। ਕਈ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਮੁਸਲਮਾਨ ਨਹੀਂ ਹਾਂ। ਵੇਖੋ, ਸਿੱਖਾਂ ਦੀ ਅੱਡਰੀ ਪਛਾਣ ਹੈ, ਇਸ 'ਚ ਕੋਈ ਸ਼ੱਕ ਨਹੀਂ। ਗੁਰੂ ਨਾਨਕ ਸਾਹਿਬ ਨੇ ਆਪਣੇ ਸਮੇਂ 'ਚ ਕਹਿ ਦਿੱਤਾ ਸੀ, ਨਾ ਹਿੰਦੂ ਨਾ ਮੁਸਲਮਾਨ। ਜਦੋਂ ਭਾਰਤ ਵਿੱਚ RSS ਵਰਗੀ ਤਹਿਰੀਕ ਸਿੱਖਾਂ ਦੀ ਪਛਾਣ ਨੂੰ ਜਜ਼ਬ ਕਰਨ ਦੀ ਕੋਸ਼ਿਸ਼ ਕਰਦੀ ਹੈ, ਉੱਥੇ ਇਸ ਗੱਲ 'ਤੇ ਜ਼ੋਰ ਦੇਣਾ ਜ਼ਰੂਰੀ ਹੈ। ਪਰ ਸਤੰਬਰ 11 ਦੇ ਹਮਲੇ ਤੋਂ ਬਾਅਦ ਜਿਸ ਕਿਸਮ ਦੀ ਬਿਆਨਬਾਜ਼ੀਆਂ ਹੋਈਆਂ ਨੇ, ਉਹਨਾਂ ਦਾ ਕੋਈ ਅਰਥ ਨਹੀਂ, ਕਿਉਂਕਿ ਜਿਹੜੇ ਨਸਲੀ ਕਿਰਨਾ ਰੱਖਦੇ ਨੇ ਉਹਨਾਂ ਨੂੰ ਉਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਕਿ ਤੁਸੀਂ ਸਿੱਖ ਹੋ ਜਾਂ ਮੁਸਲਮਾਨ ਹੋ। ਤੁਹਾਡੀ ਭੂਰੀ ਚਮੜੀ ਦਾ ਰੰਗ ਹੀ ਉਕਸਾਹਟ ਪੈਦਾ ਕਰਨ ਲਈ ਕਾਫੀ ਹੈ। ਜਿਵੇਂ ਸਾਡੇ ਪਹਿਲੇ ਗੁਰੂ ਨੇ ਜੰਜੂ ਪਹਿਨਣ ਤੋਂ ਇਨਕਾਰ ਕੀਤਾ, 9ਵੇਂ ਜਾਮੇ 'ਚ ਜਾ ਕੇ ਉਸ ਜੰਜੂ ਦੀ ਖਾਤਰ ਸੀਸ ਦਿੱਤਾ। ਉਹ ਸੋਚ ਅਨੁਸਾਰ ਸਾਨੂੰ ਜਦੋਂ ਨਸਲੀ ਹਮਲਾ ਕਿਸੇ ਦੂਜੇ ਭਾਈਚਾਰੇ 'ਤੇ ਵੀ ਹੁੰਦਾ, ਉੱਥੇ ਸਾਨੂੰ ਖੜਨਾ ਚਾਹੀਦਾ। ਸੋ ਦੋ ਜਿਹੜੇ ਸਬਕ ਨੇ ਸਿੱਖਣ ਵਾਲੇ, ਉਹ ਕੀ ਨੇ? ਨਸਲਵਾਦ ਦੇ ਖਿਲਾਫ ਅੱਜ ਵੀ ਏਕਾ ਕਰਨ ਦੀ ਲੋੜ ਹੈ। ਇਹ ਨਾ ਸੋਚੋ ਕਿ BC ਵਿੱਚ ਵੰਨ ਸੁਵੰਨਤਾ ਵਾਲਾ ਮਾਹੌਲ ਹੈ, ਸਾਡੇ ਅਨੇਕਾਂ MP MLA ਚੁਣੇ ਗਏ ਨੇ। ਨਸਲਵਾਦ ਇੱਥੇ ਅੱਜ ਵੀ ਐਗਜ਼ਿਸਟ ਕਰ ਰਿਹਾ। ਦੋ ਤਾਜ਼ਾ ਮਿਸਾਲਾਂ ਨੇ। ਨੈਂਸੀ ਪੈਲੋਸੀ, ਅਮਰੀਕਾ ਦੀ ਇੱਕ ਡੈਮੋਕ੍ਰੇਟ ਆਗੂ, ਉਸ ਦੇ ਘਰ 'ਤੇ ਹਮਲਾ ਹੋਇਆ, ਇੱਕ ਵਿਅਕਤੀ ਨੇ ਸੰਨ ਲਾ ਕੇ ਹਮਲਾ ਕੀਤਾ, ਉਹ ਤਾਂ ਬਚ ਨਿਕਲੀ ਪਰ ਉਸਦੇ ਪਤੀ ਨੂੰ ਪੈ ਨਿਕਲਿਆ, ਉਹ BC ਨਾਲ ਸੰਬੰਧਿਤ ਸੀ। CNN ਦੇ ਇੱਕ ਪੱਤਰਕਾਰ ਨੂੰ ਇੱਥੋਂ BC ਦੇ ਸਰੀ ਦੇ ਇੱਕ ਵਿਅਕਤੀ ਨੇ ਧਮਕੀਆਂ ਭੇਜੀਆਂ। ਮੇਰਾ ਮਤਲਬ ਕਹਿਣ ਦਾ ਕਿ ਇਹ ਜਿਹੜੀ ਥਾਂ ਹੈ, ਇੱਥੇ ਨਸਲਵਾਦੀ ਅਜੇ ਵੀ ਸਰਗਰਮ ਨੇ। ਦੂਜੀ ਜਿਹੜੀ ਗੱਲ ਸਿੱਖਣ ਵਾਲੀ ਕਿ ਸਾਂਝੇ ਦੁਸ਼ਮਣ ਦੀ ਪਛਾਣ ਕਰੀਏ। ਇਹ ਜਿਹੜੇ ਨਸਲਵਾਦੀ ਸਾਡੇ ਸਾਂਝੇ ਦੁਸ਼ਮਣ ਨੇ, ਚਾਹੇ ਅਸੀਂ ਸਿੱਖ ਹਾਂ, ਚਾਹੇ ਮੁਸਲਮਾਨ ਹਾਂ, ਚਾਹੇ ਅਸੀਂ ਹਿੰਦੂ ਹਾਂ, ਚਾਹੇ ਅਸੀਂ ਮੂਲ ਵਾਸੀ ਹਾਂ। ਇਹ ਗੱਲ ਸਿੱਖਣੀ ਜ਼ਰੂਰੀ ਹੈ। ਅਫਸੋਸ ਦੀ ਗੱਲ, ਜਦੋਂ ਨਿਰਮਲ ਸਿੰਘ ਗਿੱਲ ਦਾ ਕਤਲ ਹੋਇਆ ਤਾਂ ਉਸ ਵੇਲੇ ਬਿਨਾਂ ਸੱਚਾਈ ਜਾਣਿਆ ਹੀ ਖਾਲਿਸਤਾਨੀਆਂ ਦੇ ਸਿਰ ਭਾਂਡਾ ਭੰਨ ਦਿੱਤਾ ਗਿਆ। ਅਖੀਰ 'ਚ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ ਜਦੋਂ ਇਹ ਗੱਲ ਸਾਹਮਣੇ ਆਈ ਕਿ ਕੰਮ ਤਾਂ ਨਸਲਵਾਦੀ ਨੇ ਕੀਤਾ ਸੀਗਾ। ਪਰ ਆਪਾਂ ਸਿੱਖਿਆ ਕੀ ਆ? ਆ ਪਿੱਛੇ ਜੇ ਰਿਪੁਦਮਨ ਸਿੰਘ ਮਲਿਕ ਦਾ ਕਤਲ ਹੁੰਦਾ, ਸਾਡੇ ਹੀ ਭਾਈਚਾਰੇ ਦੇ ਲੋਕ, ਭਾਰਤ ਦਾ ਗੋਦੀ ਮੀਡੀਆ, ਉਹਨਾਂ ਨੇ ਕਾਮਾਂ ਵਾਲੀ ਚੱਕ ਦਿੱਤੀ। ਮਲਿਕ ਦੇ ਕਤਲ ਪਿੱਛੇ ਹਰਦੀਪ ਨਿੱਜਰ ਦਾ ਹੱਥ। ਮੇਰੇ ਬਾਰੇ ਚਰਚਾ ਕੀਤੀ ਗਈ ਕਿ ਇਸ ਨੇ ਉਕਸਾਹਟ ਪੈਦਾ ਕੀਤੀ ਮਲਿਕ ਦੇ ਖਿਲਾਫ। ਕਮਾਲ ਦੀ ਗੱਲ। ਬਾਅਦ 'ਚ ਦੋ ਵਿਅਕਤੀ ਗ੍ਰਿਫਤਾਰ ਹੁੰਦੇ ਆ, ਦੋਵੇਂ ਗੈਰ ਸਿੱਖ ਤੇ ਗੈਰ ਪੰਜਾਬੀ। ਅੱਜ ਵੀ ਉਹ ਸਿਲਸਿਲਾ ਜਾਰੀ ਹੈ। ਸਾਂਝੇ ਦੁਸ਼ਮਣ ਦਾ ਮੂੰਹ ਭੰਨਣ ਦੀ ਥਾਂ ਤੇ ਅਸੀਂ ਆਪਸ ਵਿੱਚ ਜੁੰਡੋ ਜੁੰਡੀ ਹੋ ਰਹੇ ਹਾਂ। ਅਖੀਰ 'ਚ ਮੈਂ ਆਪਣੀ ਗੱਲ ਇੱਥੇ ਸਮੇਟੂਗਾ ਕਿ ਸਾਡਾ ਸਾਂਝਾ ਦੁਸ਼ਮਣ ਇੱਕ ਦਿੱਲੀ ਤਖਤ ਤੇ ਵੀ ਬੈਠਾ,
ਅਸੀਂ ਨਸਲਵਾਦ ਦੀ ਗੱਲ ਅਕਸਰ ਕਰ ਦਿੰਦੇ ਹਾਂ, ਉਸ ਬਾਰੇ ਪਤਰਾਵਾਜ ਜਾਂਦੇ, ਚੁੱਪ ਹੋ ਜਾਂਦੇ। ਕਿਹੜੀ ਗੱਲੋਂ? RSS ਨਸਲੀ ਸੋਚ ਨੂੰ ਪਰਨਾਈ ਹੋਈ ਤਹਿਰੀਕ ਹੈ। ਰੈਡੀਸ਼ਨ ਸਕੂਲਾਂ ਵਿੱਚ ਜਿਵੇਂ ਹੋਇਆ, ਮੂਲ ਅਸੀਂ ਬੱਚਿਆਂ ਨੂੰ ਲਿਆ ਕੇ ਜਬਰੀ ਕ੍ਰਿਸਚਨ ਬਣਾਇਆ ਗਿਆ, ਉਸੇ ਤਰਜ਼ ਦੇ ਉੱਤੇ ਅੱਜ ਉੱਥੇ ਆਦੀਵਾਸੀ ਬੱਚਿਆਂ ਨੂੰ ਲਿਆ ਕੇ RSS ਦੇ ਸਕੂਲਾਂ ਵਿੱਚ ਨਾ ਸਿਰਫ ਹਿੰਦੂ ਬਣਾਇਆ ਜਾ ਰਿਹਾ, ਉਹਨੂੰ ਉੱਪਰ ਭਗਵਾ ਕਰਨ ਦੀ ਸੋਚ ਦੀ ਪਾਣ ਚਾੜੀ ਜਾ ਰਹੀ ਹੈ। ਇਹ ਉਹ RSS ਹੈ ਜਿਸ ਨੇ ਹਿਟਲਰ ਦੀ ਸ਼ਲਾਘਾ ਕੀਤੀ। ਇਹ ਉਹ RSS ਜਿਸ ਨੇ ਹਮੇਸ਼ਾ ਯਹੂਦੀਆਂ ਦੇ ਕਤਲੇਆਮ ਨੂੰ ਵੀ ਜਾਇਜ਼ ਠਹਿਰਾਇਆ। ਅੱਜ ਉਹ ਸੱਤਾ ਵਿੱਚ ਬੈਠੇ ਨੇ, ਪਰ ਜਿਹੜਾ ਉਹ ਜ਼ੁਲਮ ਢਾ ਰਹੇ ਨੇ ਉਸ ਦੇ ਬਾਰੇ ਸਾਡੇ ਹੁਕਮਰਾਨ ਇੱਥੋਂ ਦੇ ਔਰ ਖਾਸ ਤੌਰ 'ਤੇ ਦੇਸੀ ਸਿਆਸਤਦਾਨ ਬਿਲਕੁਲ ਚੁੱਪ ਨੇ। ਮੈਂ ਸਮਝਦਾ ਬਹੁਤ ਵੱਡੀ ਨਾਇਨਸਾਫੀ ਹੈ। ਇੰਨੀਆਂ ਬੇਨਤੀਆਂ ਨੇ, ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਹਨ। ਸੋ ਖਾਲਸਾ ਜੀ, ਜਿਸ ਤਰ੍ਹਾਂ ਆਪ ਜੀ ਨੇ ਸਰਵਣ ਕੀਤਾ ਹੈ ਕਿ ਜੋ ਭਾਈ ਨਿਰਮਲ ਸਿੰਘ ਜੀ ਗਿੱਲ, ਜਿਨ੍ਹਾਂ ਦੀ ਜੋ ਹੱਤਿਆ 4 ਜਨਵਰੀ 1998 ਦੇ ਵਿੱਚ ਕੀਤੀ ਗਈ ਸੀ ਗੋਰਿਆਂ ਵੱਲੋਂ, ਸੋ ਖਾਲਸਾ ਜੀ, ਅਸੀਂ ਹਮੇਸ਼ਾ ਹੀ ਇਸ ਖਿਲਾਫ ਦੇ ਵਿਰੁੱਧ ਰਹੇ ਹਾਂ, ਇਸ ਵਿਚਾਰ ਦੇ ਵਿਰੁੱਧ ਰਹੇ ਹਾਂ ਕਿ ਜੋ ਵੀ ਕੋਈ ਨਕਸਲਵਾਦੀ ਹਨ ਜਾਂ ਰੇਸਿਜ਼ਮ ਹੈ ਜਾਂ ਰੇਸਿਸਟ ਲੋਕ ਹਨ, ਅਸਲ ਵਿੱਚ ਖਾਲਸੇ ਦਾ ਸਿਧਾਂਤ ਹੀ ਇਹ ਹੈ ਕਿ ਸਰਬੱਤ ਦੇ ਭਲੇ ਦੀ ਗੱਲ ਕਰਨੀ। ਸੋ ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਵੀ ਇਹ ਬਖਸ਼ੇ ਹਨ ਕਿ ਚਾਹੇ ਉਹ ਇਨਸਾਨ ਕੋਈ ਵੀ ਹੋਵੇ, ਚਾਹੇ ਗੋਰਾ ਹੋਵੇ, ਚਾਹੇ ਕਾਲਾ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਸਾਰੇ ਇੱਕ ਬਰਾਬਰ ਹਨ। ਚਾਹੇ ਉਹ ਔਰਤ ਹੈ, ਚਾਹੇ ਮਰਦ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਬਰਾਬਰਤਾ ਬਖਸ਼ਿਸ਼ ਕੀਤੀ ਹੈ। ਔਰ ਗੁਰਦੁਆਰਾ ਸਾਹਿਬ ਹਮੇਸ਼ਾ ਹੀ ਇਸ ਗੱਲ ਦੇ ਖਿਲਾਫ ਰਿਹਾ ਹੈ, ਜੋ ਕਿ ਨਕਸਲਵਾਦੀ ਜਾਂ ਰੇਸਿਸਟ ਲੋਕ ਹਨ, ਉਹਨਾਂ ਦੇ ਖਿਲਾਫ ਹਮੇਸ਼ਾ ਹੀ ਅਸੀਂ ਕੋਸ਼ਿਸ਼ ਕਰਦੇ ਰਹੇ ਹਾਂ ਕਿ ਆਵਾਜ਼ ਬੁਲੰਦ ਕੀਤੀ ਜਾਵੇ। ਔਰ ਆਉਣ ਵਾਲੇ ਸਮੇਂ ਵਿੱਚ ਵੀ ਇਹ ਆਵਾਜ਼ ਬੁਲੰਦ ਇਸੇ ਤਰ੍ਹਾਂ ਹੁੰਦੀ ਰਹੇਗੀ, ਕਿਉਂਕਿ ਜਿਸ ਤਰ੍ਹਾਂ ਆਪ ਜੀ ਨੇ ਸਰਵਣ ਕੀਤਾ ਭਾਈ ਗੁਰਪ੍ਰੀਤ ਸਿੰਘ ਜੀ ਪਾਸੋਂ ਕਿ ਅੱਜ ਦੀ ਤਰੀਕ ਦੇ ਵਿੱਚ ਵੀ ਇਹ ਜਿਹੜੇ ਹਮਲੇ ਹਨ ਇਹ ਉਸੇ ਤਰ੍ਹਾਂ ਹੀ ਲਗਾਤਾਰ ਜਾਰੀ ਹਨ। ਸੋ ਸਾਨੂੰ ਸੋਚਣਾ ਪਵੇਗਾ ਕਿ ਅਸੀਂ ਇਸ ਦੇ ਖਿਲਾਫ ਕਿਸ ਤਰ੍ਹਾਂ ਖੜਨਾ ਹੈ। ਸੋ ਗੁਰਦੁਆਰਾ ਸਾਹਿਬ ਵੱਲੋਂ ਇਹ ਯਤਨ ਜਾਰੀ ਹਨ। ਸੋ ਆਪ ਸਭ ਨੂੰ ਇੱਕ ਵਾਰ ਫਿਰ ਗੁਰਦੁਆਰਾ ਸਾਹਿਬ ਵੱਲੋਂ ਅਸੀਂ ਜੀਓ ਆਇਆਂ ਆਖਦੇ ਹਾਂ। ਸੋ ਵਿਸ਼ੇਸ਼ ਤੌਰ 'ਤੇ ਜੋ ਸਿਟੀ ਆਫ ਸਰੀ ਦੇ ਮੇਅਰ ਹਨ, ਨਵੇਂ ਮੇਅਰ ਮਿਸਿਸ ਬ੍ਰੈਂਡਾ ਲੌਕ, ਉਹ ਵੀ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹਨ, ਉਹਨਾਂ ਨੂੰ ਵੀ ਅਸੀਂ ਜੀਓ ਆਇਆਂ ਆਖਦੇ ਹਾਂ। ਸੋ 2-4 ਜੋ ਸ਼ਬਦ ਅੰਗਰੇਜ਼ੀ ਦੇ ਵਿੱਚ ਕਹਿਣੇ ਹਨ ਆਪ ਸਭ ਨੂੰ ਜੀਓ ਆਇਆਂ ਆਖਣ ਦੇ ਲਈ, ਤਾਂ ਕਿ ਸਾਰੇ ਜਿਹੜੇ ਉਹਨਾਂ ਨੂੰ ਸਮਝ ਵੀ ਪੈ ਸਕੇ। ਸੋ our new mayor of city of Surrey, Mrs. Brenda Locke, she's today here at the temple. First of all, on behalf of the whole Gurdwara committee and on behalf of all the community members which are part of the temple, we welcome you to the temple and congratulations of becoming a new mayor for the city of Surrey, and we are looking forward to work together with you all the time. And also there's Mr. Tony McLear. As you heard from Mr. Gurpreet Singh, he used to be part of the group which killed Bhai Nirmal Singh Gill in 1998, but he has from since then realized that this incident was not right, and he had always stood up against the racism. So he is also here at the temple. So now I would like to request Mr. Tony McLear, please come up on the stage and share a few words with the Sangat on the incident that happened in 1998. And as we said before, the temple has always stood up against the racism, and we will continue that in the future as well. So Mr. Tony, please come up on the stage and share your thoughts for a few minutes.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Thank you for welcoming me here, and it's not the first time that I've been here, but each time there's a part of me that feels, because of my contributions to the environment of racism and hatred in this city, that created an environment that allowed for the murder of Nirmal Singh Gill, that I don't deserve to be here, that I don't belong here, and that's the healthy shame I carry for the horrific thing that was done to Nirmal Singh Gill. I had met some of those men. I didn't recruit them, but I recruited the guys who did, and for that I have to carry that shame. Can I honestly say that I contributed 0.00% to what happened that night? And I can't. And I wish I could take back the events of that night, and there's no way I can do that. But what I can do is be someone different moving forward. And so for the last many years, I've worked with this community and other communities against hatred, and I wanted to never forget and never allow to be forgotten the memory of Nirmal Singh Gill, for his bravery, for his dedication to his faith, for defending his faith in the parking lot of this Gurdwara. You know, when they had tried to take his kara from him, he fought bravely to hold on to that article of his faith. And sadly, it didn't end with Nirmal Singh Gill. I had the opportunity several years ago to spend time at the Oak Creek Gurdwara in Wisconsin, where members of the same skinhead organization, one of those members killed 6 people at the temple there, and I got to spend time sitting in a room just like this with the son of the temple president, who was murdered that day. And like Nirmal, in the face of the gunman with a pistol, he defended the defenseless with a butter knife. That was his bravery. That was his dedication to his faith. And you know, with the memory of Nirmal, we must remember that we must always be vigilant in the face of hatred and racist terror, because it's still with us today. It didn't end here. It didn't end in Oak Creek. There's been many places where people have been murdered at their place of worship. But it started here. I think Nirmal was one of the first, and we must never forget that, and we must never forget the lesson of how hatred and fear that births hatred is corrosive. I know it was corrosive for me, but it's corrosive to communities. It's corrosive to faith. It's corrosive and eats away at the relations between human beings, between our neighbors, between each other. And I think I'm so honored, you know, at this 25th anniversary, to be here and share his memories and his importance to the community, and the power and the faith and the spirituality of this community that can allow someone like me to come here and honor him is truly remarkable, and it's truly humbling, and I'm in complete awe of the power of this community and this faith in that way. So let's make sure every year we all come together and remember the sacrifice, the martyrdom of Nirmal Singh Gill, because there's so many important lessons that he has to give us, and let's make sure that his sacrifice was not in vain, and that it doesn't get forgotten, because it is so important. Thank you very much. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Thank you so much, Tony, for sharing your thoughts. As you said, we cannot go back in the time, but we can always make the change, which you have been doing for the last 25 years.
and we hope that we will all come together and keep on raising the voice against the hatred and the racism. So thank you so much for sharing your thoughts. And now I would like to call Imtihaz Popat to come up on the stage and share his thoughts with the Sangat. And after that, it will be Paramjit Singh Sandhu who will be sharing his thoughts, who's the grandson of Bhai Nirmal Singh Ji. So now, Imtihaz Popat, please share your thoughts. Vaheguru Ji Ka Khalsa, Vaheguru Ji Ki Fateh. सत श्री अकाल जी। पहले तो सानू सोनी पंजाबी नहीं आती, मैं हिंदी उर्दू में बात करूँगा। पहले तो गुरप्रीत सिंह को थैंक यू कहना चाहता हूँ, मेहरबानी कि आज का दिन आप याद किया। 25 साल शहीद निर्मल सिंह गिल का इंतकाल के बाद वो ड्यूटी पे मरा है, तो मैं इसको शहीद बुलाऊंगा इज्जत से। सारे लोग इकट्ठे हुए थे 25 साल पहले बेयर क्रीक पार्क में, सारे कम्युनिटी आए, हज़ारों लोग आए थे, हर कम्युनिटी से आए थे। तो हमें बड़ा शौक हुआ था कि इस तरह से इस गुरुद्वारे में जो इत्तेफाक करता था इस गुरुद्वारे के बचाने के लिए, उसके इस बहरे से मारा गए। मैंने एक छोटी सी डॉक्यूमेंट्री बनाई, इसमें ये जो रैली थी बेयर क्रीक पार्क में, इसमें शामिल है। 25 साल के मेमोरी में हम ये डॉक्यूमेंट्री री-रिलीज करेंगे इंशाल्लाह इन द नेक्स्ट फ्यू मंथ्स or weeks. We will re-release the documentary. Also, this month, January 29th, is the 7th anniversary of the Quebec Mosque massacre, where people were shot praying in a place of worship, similar to this Gurdwara. So we'll be marking that anniversary this end of this month as well. So let's remember those who have died needlessly, protecting their faith and observing their faith. This should not happen. Thank you so much. Sat Sri Akal ji. Vaheguru Ji Ka Khalsa, Vaheguru Ji Ki Fateh Ji. Thank you so much, Mr. Imtihaz Popat, for sharing your thoughts. And we're all, like I said, we're all working together against the hatred and racism. And we hope that this will continue in the future, and hope that this kind of incident doesn't happen in the future as well. ਹੁਣ 10 ਬੇਨਤੀ ਕਰੂਗਾ ਭਾਈ ਪਰਮਜੀਤ ਸਿੰਘ ਜੀ ਸੰਧੂ, ਜੋ ਕਿ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਗੁਰਦੁਆਰਾ ਸਾਹਿਬ ਵਿਖੇ। ਇਹਨਾਂ ਨੂੰ ਵੀ ਅਸੀਂ ਗੁਰਦੁਆਰਾ ਸਾਹਿਬ ਵੱਲੋਂ ਜੀਓ ਆਏ ਆਖਦੇ ਹਾਂ। ਸੋ ਹੁਣ ਆਪ ਸੰਗਤਾਂ ਦੇ ਨਾਲ, ਜੋ ਕਿ ਭਾਈ ਨਿਰਮਲ ਸਿੰਘ ਜੀ ਦੇ ਦੋਹਤੇ ਹਨ, ਸੋ ਆਪ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸੋ ਆਓ ਜੀ ਉਹਨਾਂ ਦੇ ਵਿਚਾਰ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਪਹੁੰਚੇ ਹੋਏ ਦੋਸਤਾਂ ਮਿੱਤਰਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੇਰੇ ਨਾਨਾ ਜੀ ਨੂੰ ਯਾਦ ਕਰਨ ਲਈ 25 ਸਾਲ ਬਾਅਦ ਪਹੁੰਚੇ ਆ। ਬਾਕੀ ਕਮੇਟੀ ਵਾਲਿਆਂ ਦਾ, ਜਿਨ੍ਹਾਂ ਨੇ ਇਸ ਗੱਲ ਨੂੰ ਯਾਦ ਰੱਖਿਆ ਵੀ ਇਸੇ ਗੁਰਦੁਆਰੇ ਦੇ ਵਿੱਚ ਉਹ ਡਿਊਟੀ ਕਰਦਿਆਂ ਇਸ ਦੁਨੀਆ ਤੋਂ ਸਦਾ ਲਈ ਚਲੇ ਗਏ। ਮੈਂ ਥੋੜ੍ਹੀਆਂ ਜਿਹੀਆਂ 2 ਗੱਲਾਂ ਦੇ ਵਿੱਚ ਹੀ ਦੱਸਣਾ ਚਾਹੁੰਦਾ। ਮੈਂ ਕੁਛ ਮਹੀਨੇ ਪਹਿਲਾਂ ਹੀ ਇੰਡੀਆ ਤੋਂ ਕੈਨੇਡਾ ਆਇਆ ਸੀ, ਟੋਰਾਂਟੋ ਦੇ ਵਿੱਚ। ਟੋਰਾਂਟੋ ਤੋਂ ਜਦੋਂ 4 ਜਨਵਰੀ ਨੂੰ ਮੈਨੂੰ ਫੋਨ ਜਾਂਦਾ ਇੰਡੀਆ ਤੋਂ ਆਉਂਦਾ ਵੀ ਤੇਰੇ ਨਾਨਾ ਜੀ ਦੀ ਡੈਥ ਹੋਈ ਆ। ਜਦੋਂ ਮੈਨੂੰ ਗੁਰਪ੍ਰੀਤ ਸਿੰਘ ਉਹਨਾਂ ਨੇ ਦੱਸਿਆ ਪ੍ਰੋਗਰਾਮ ਰੁਕਿਆ, ਤੇ 25 ਸਾਲ ਬੈਕ ਸਾਰੀਆਂ ਮੈਮਰੀਆਂ ਦਿਮਾਗ ਦੁਬਾਰਾ ਆ ਗਈਆਂ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਉਹ ਫੀਲਿੰਗ ਐਕਸਪਲੇਨ ਕਰਾਂ ਵੀ ਕਿੱਦਾਂ ਇੱਕ ਰਿਸ਼ਤੇਦਾਰ ਦੇ ਜਾਣ ਦਾ ਦੁੱਖ ਹੁੰਦਾ। ਬੀਜਣ ਵਾਲਿਆਂ ਨੇ ਪਤਾ ਨਹੀਂ ਕਿਸ ਮਕਸਦ ਨਾਲ ਇਹ ਨਫ਼ਰਤ ਦੇ ਬੀਜੇ ਹੁੰਦੇ ਆ, ਭੁਗਤਣਾ ਜਨਰੇਸ਼ਨਾਂ ਨੂੰ ਪੈਂਦਾ। ਜਦੋਂ ਲਾਸਟ ਕਾਲ ਮੇਰੀ ਪਾਪਾ ਜੀ ਨਾਲ ਹੋਈ ਆ, ਗੱਲ ਹੋਈ ਆ, ਤਾਂ ਉਹਨਾਂ ਦੇ ਸ਼ਬਦ ਸੀ, ਪੁੱਤ ਮੈਂ ਛੇਤੀ ਹੀ ਤੁਹਾਡੇ ਕੋਲ ਆ ਜਾਣਾ, ਫਿਰ ਆਪਾਂ ਇਕੱਠੇ ਰਹਿਣਾ। ਮੇਰੀ ਮਾਤਾ ਦਾ ਨਾਂ ਲੈ ਕੇ ਮਨਜੀਤ ਨੇ ਵੀ ਆ ਜਾਣਾ, ਤੇ
ਮੈਂ ਤੁਹਾਡੇ ਵਿੱਚ ਹੀ ਰਹਾਂਗਾ, ਪਰ ਪਤਾ ਨਹੀਂ ਸੀ ਉਹਨਾਂ ਨੇ ਨਹੀਂ ਰਹਿਣਾ। ਮੈਂ ਜ਼ਿਆਦਾ ਸ਼ਬਦ ਨਹੀਂ ਬੋਲਾਂਗਾ, ਧੰਨਵਾਦ ਹੀ ਕਰਾਂਗਾ ਤੁਹਾਡਾ ਸਭ ਦਾ। ਮੇਰੇ ਪਿੰਡ ਤੋਂ ਮੇਰੇ ਸਾਰੇ ਕਜ਼ਨ, ਮੇਰੇ ਚਾਚਾ ਜੀ ਹੋਣੀ, ਅਤੇ ਇੱਧਰ ਮੇਰੇ ਬ੍ਰਦਰ ਲਾਲ ਮੇਲ ਸਿੰਘ, ਸਾਰਿਆਂ ਦਾ। ਬਾਕੀ ਮੇਰੇ ਰਿਸ਼ਤੇਦਾਰ, ਮੇਰੀ ਸਿਸਟਰ ਵੀ ਆ, ਮੇਰਾ ਬ੍ਰਦਰ ਵੀ ਆ, ਜਿਹੜੇ ਅੱਜ ਮੇਰੇ ਨਾਲ ਬੈਠੇ ਆ, ਅਤੇ ਬਾਕੀ ਆਏ ਹੋਏ ਸਾਰੇ ਹੀ ਸਾਡੇ ਪੋਲੀਟੀਕਲ ਲੀਡਰਾਂ ਦਾ, ਸਭ ਦਾ ਮੈਂ ਧੰਨਵਾਦ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਨਿਰਮਲ ਸਿੰਘ ਜੀ ਦੇ ਦੋਹਤੇ ਭਾਈ ਪਰਮਜੀਤ ਸਿੰਘ ਜੀ ਸੰਧੂ। ਸੋ ਗੁਰਦੁਆਰਾ ਸਾਹਿਬ ਵੱਲੋਂ ਅਸੀਂ ਸਾਰੇ ਹੀ ਸੇਵਾਦਾਰ ਜੋ ਇਹ ਦੁੱਖ ਦੀ ਘੜੀ ਸੀ ਉਸ ਦੇ ਪਰਿਵਾਰ ਦੇ ਨਾਲ ਸ਼ਾਮਲ ਹਾਂ। ਔਰ ਕਿਉਂਕਿ ਖਾਲਸਾ ਜੀ, ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਵੀ ਦੱਸਿਆ ਹੈ ਕਿ ਇਹ ਜਿਹੜਾ ਪਰਿਵਾਰ ਦਾ ਕੋਈ ਵੀ ਮੈਂਬਰ ਜਦੋਂ ਵਿਛੜਦਾ ਹੈ, ਇਹਦਾ ਜਿਹੜਾ ਵਿਛੋੜਾ ਹੁੰਦਾ ਉਸ ਦੇ ਦੁੱਖ ਦਾ ਕੇਵਲ ਤੇ ਕੇਵਲ ਪਰਿਵਾਰ ਨੂੰ ਪਤਾ ਹੁੰਦਾ, ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹਨ ਉਹ ਆਉਣ ਵਾਲੇ ਸਮੇਂ ਦੇ ਵਿੱਚ ਨਾ ਵਾਪਰਨ। ਤਾਂਹੀਓ ਆਪਾਂ ਸਾਰੇ ਜਣੇ ਇਕੱਤਰ ਹੋ ਕੇ ਯਤਨ ਕਰ ਰਹੇ ਹਾਂ ਕਿ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿੱਖੀ ਦਾ ਸਿਧਾਂਤ ਬਖਸ਼ਿਸ਼ ਕੀਤਾ, ਸਰਬੱਤ ਦੇ ਭਲੇ ਵਾਲਾ, ਉਸ 'ਤੇ ਪਹਿਰਾ ਦੇਣ ਦਾ ਆਪਾਂ ਯਤਨ ਕਰੀਏ। ਸੋ ਗੁਰੂ ਸਾਹਿਬ ਜੀ ਰਹਿਮਤ ਕਰਨ। ਸੋ ਹੁਣ ਦਾਸ ਬੇਨਤੀ ਕਰੂੰਗਾ ਸਾਡੇ ਆਨਰੇਬਲ ਮਿਨਿਸਟਰ ਰਚਨਾ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ 'ਤੇ ਆ ਕਰਕੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸੋ ਉਹਨਾਂ ਤੋਂ ਉਪਰੰਤ ਜੋ ਸਾਡੇ ਨਵੇਂ ਮੇਅਰ ਹਨ ਉਹ ਵੀ ਆਪ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸੋ ਆਓ ਜੀ ਵਿਚਾਰ ਸਰਵਣ ਕਰਦੇ ਹਾਂ ਆਨਰੇਬਲ ਮਿਨਿਸਟਰ ਰਚਨਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਧੰਨਵਾਦੀ ਹਾਂ ਗੁਰਦੁਆਰਾ ਕਮੇਟੀ ਦੀ, ਜਿਨ੍ਹਾਂ ਨੇ ਅੱਜ ਇਸ ਸਮਾਗਮ ਦਾ ਆਯੋਜਨ ਕੀਤਾ। ਮੇਰੇ ਤੋਂ ਪਹਿਲਾਂ ਕਾਫੀ ਲੋਕ ਗੱਲ ਕਰ ਚੁੱਕੇ ਹੈਗੇ ਹੈ ਨਸਲਵਾਦ ਬਾਰੇ, ਔਰ ਜਿਹੜਾ ਇਨਸੀਡੈਂਟ ਹੈ, ਜਿਹੜਾ ਨਿਰਮਲ ਸਿੰਘ ਗਿੱਲ ਹੋਰਾਂ ਦੀ ਹੱਤਿਆ 25 ਸਾਲ ਪਹਿਲਾਂ। ਐਂਡ ਇਟਸ ਵੈਰੀ ਵੈਰੀ ਇੰਪੋਰਟੈਂਟ ਟੂ recognize that the racism that we were facing 25 years ago, those elements of racism still exist. And as part of the government, especially in my previous role as the Parliamentary Secretary for Anti-Racism Initiatives, we were very, very cognizant of this fact that the systemic racism is so deeply embedded in our systems. And then as governments, we have moral and ethical responsibility to tackle it. ਜਿਹੜਾ ਰੇਸਿਜ਼ਮ ਦਾ ਕੰਪਲੈਕਸ ਇਸ਼ੂ ਹੈਗਾ, ਜਿਹੜਾ ਤੁਸੀਂ ਜਿਹੜੀਆਂ ਅੱਜ ਦੇ ਕੰਟੈਂਪਰਰੀ ਮਾਹੌਲ ਵਿੱਚ ਵੀ ਜਿਹੜੇ ਹਾਦਸੇ ਹੋ ਰਹੇ ਹਨ, ਬੇਸ਼ੱਕ ਉਹ ਕੁਬੈਕ ਮੈਸੇਕਰ ਸੀਗਾ ਜਾਂ ਲੰਡਨ ਓਨਟਾਰੀਓ ਵਿੱਚ ਇੱਕ ਪਰਿਵਾਰ ਨੂੰ ਮਾਰ ਦਿੱਤਾ ਜਾਣਾ ਜਸਟ ਬਿਕੋਜ਼ ਉਹ ਇੱਕ ਖਾਸ ਇੱਕ ਫੇਥ ਨਾਲ ਜੁੜੇ ਹੋਏ ਸੀਗੇ, ਜਾਂ ਜਿਹੜੇ ਇੱਕ ਮਾਈਕਰੋ ਐਗਰੈਸ਼ਨਸ ਜਿਹੜਾ ਰੇਸਿਜ਼ਮ ਜਿਹੜਾ ਲੋਕੀ ਰੋਜ਼ ਹੰਡਾਉਂਦੇ ਹੈ ਔਰ ਕਈ ਵਾਰ ਰੈਕਗਨਾਈਜ਼ ਵੀ ਨਹੀਂ ਕਰ ਪਾਉਂਦੇ, ਉਹ ਇਨਸੀਡੈਂਟਸ ਨੂੰ, ਉਹਨਾਂ ਇਸ਼ੂਜ਼ ਨੂੰ ਟੈਕਲ ਕਰਨਾ ਇੱਕ ਬਹੁਤ ਹੀ ਕੰਪਲੈਕਸ, ਬਹੁਤ ਕੰਪਲਿਕੇਟਿਡ ਇਸ਼ੂ ਹੈ। ਔਰ ਉਹਨੂੰ ਸਾਨੂੰ ਸਾਰਿਆਂ ਨੂੰ ਮਿਲ ਕੇ, ਸਰਕਾਰਾਂ ਦੀ ਮੈਂ ਕਹੂੰਗੀ ਬਿਲਕੁਲ ਨੈਤਿਕ ਜ਼ਿੰਮੇਵਾਰੀ ਹੈਗੀ ਹੈ, ਪਰ ਅਸੀਂ ਇਹ ਕੰਮ ਇਕੱਲੇ ਨਹੀਂ ਕਰ ਸਕਦੇ। ਸਾਨੂੰ ਬਹੁਤ ਜ਼ਿਆਦਾ ਸਟਰੋਂਗ ਐਲਾਈਜ਼ ਦੀ, ਬਹੁਤ ਜ਼ਿਆਦਾ ਸਟਰੋਂਗ ਪਾਰਟਨਰਸ ਦੀ ਲੋੜ ਹੈ। ਇਸੇ ਕਰਕੇ ਮੈਂ ਗੁਰਦੁਆਰਾ ਸਾਹਿਬ ਦੀ ਕਮੇਟੀ ਦੀ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹ ਇਵੈਂਟ ਰੱਖਿਆ, ਕਿਉਂਕਿ ਇਹ ਇਵੈਂਟ ਰੱਖਣਾ ਸਿਰਫ ਇੱਕ ਇਵੈਂਟ ਨਹੀਂ ਹੈਗਾ। ਇਸ ਇਵੈਂਟ ਦੇ ਰਾਹੀਂ ਜਿਹੜੀ ਅਸੀਂ ਜਾਣਕਾਰੀ ਦੇ ਰਹੇ ਹੈਗੇ ਹਾਂ, ਜਿਹੜੀ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਹਾਂ, ਜਿਹੜੀ ਕਿ ਸਾਨੂੰ ਸਮਰੱਥਾ ਦਿੰਦੀ ਹੈ ਇਹਨਾਂ ਇਸ਼ੂਜ਼ ਨੂੰ ਟੈਕਲ ਕਰਨ ਦੀ। ਦੋਜ਼ ਆਰ ਵੈਰੀ ਵੈਰੀ ਇੰਪੋਰਟੈਂਟ events, and I think really important initiatives, and I'm very thankful to the Gurdwara committee for organizing it. And ਮੇਰੀ ਸ਼ਰਧਾਂਜਲੀ ਨਿਰਮਲ ਸਿੰਘ ਗਿੱਲ ਹੋਰਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਜਿਹੜੇ ਦੋਤਾ ਸਾਹਿਬ ਉਹਨਾਂ ਨੇ ਬੋਲਿਆ, ਐਂਡ ਵੀ ਕੁਡ ਫੀਲ ਦ ਇਮੋਸ਼ਨ ਦੈਟ ਇੱਕ ਬੰਦੇ ਦੇ ਚਲੇ ਜਾਣ ਨਾਲ ਦਾ ਜਿਹੜੇ ਪਿਛਲਾ ਪਰਿਵਾਰ ਹੈ ਉਹਦੇ 'ਤੇ ਕਿਸ ਤਰ੍ਹਾਂ ਦਾ ਅਸਰ ਹੁੰਦਾ ਹੈ, ਔਰ ਕਿੰਨੇ ਸਾਲਾਂ ਪ੍ਰਤੀ ਇਹ ਅਸਰ ਰਹਿੰਦਾ ਹੈਗਾ। ਫॉर so many decades that trauma lingers on. So my condolences once again, and
मैं तुहाडे दुख विच शरीक हाँ। तुहाडा सारिਆਂ ਦਾ बहुत बहुत धन्नवाद। वाहिगुरू जी का खालसा, वाहिगुरू जी की फतेह। मैं अपने वालों, मेरे ऑफिस वालों एक सर्टिफिकेट लैके आई सीगी, जिहड़ी मैं चाहूँगी कि गुरुद्वारा साहब की कमेटी नूं और जिहड़े भाई साहब आए हुए हैं, जिहड़े दोते हैं निर्मल सिंह गिल होरां दे, प्लीज़ तुसीं भी आओ। आई वुड लाइक टू प्रेजेंट दिस सर्टिफिकेट। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਆਨਰੇਬਲ ਮਿਨਿਸਟਰ ਰਚਨਾ ਸਿੰਘ ਜੀ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਹਨ। ਸੋ ਇਹਨਾਂ ਦਾ ਵੀ ਧੰਨਵਾਦ। Now I would like to call our mayor, new mayor for City of Surrey, Honorable Mrs. Brenda Locke, to please come up on the stage and share a few words with the Sangat. And we also like to thank Mrs. Brenda that there was an issue back in Quebec against the religious chains like turban, and she also stood up against that. And on behalf of the whole committee, we would like to thank you for that, and we will hope that you will keep on raising the voice in the future as well. And also, on behalf of the community, the concerns we have in the city of Surrey, as you probably already know, there has been a lot of concerns against the drugs and gangs that had been going on in the city of Surrey, and please also share your thoughts on that as well. So please come up on the stage and share your thoughts with the Sangat. Mrs. Brenda Locke, the new mayor of city of Surrey. Vaheguru Ji Ka Khalsa, Vaheguru Ji Ki Fateh. Waheguru Ji Ka Khalsa, Waheguru Ji Ki Fateh. Sasri Akal, thank you for inviting me to speak today, and I want to also thank the Guru Nanak Temple for Gurdwara for holding this. This is an important day for all of us here, but it's an important day for Surrey. I am here with my colleague, Councillor Harry Baines. You know, I called up a picture of Nirmal Gill on my phone because I thought, you know, it was a long time ago, 25 years, and we need to remember the person, the man that was assassinated for absolutely no reason, for just he was assassinated because of racism, just entirely senseless and useless. Mr. Gill was obviously a young and healthy and vibrant person that had a lot of life in front of him, and some very ignorant people took that from him, took him from us, took him from his family. And so for that, we need to make sure that this day moving forward and is always one that we remember, and that we remember it in a way that makes his life of value, that his life was taken because of racism, and we can never ever let that be a part of our community. Surrey's better than that. We need to do better than that, and I thank the Honourable Rachna Singh for her words. It is something that we have to be diligent about, and it's unfortunately something we will always have to be diligent about. In December, I think it was around the 12th, I'm trying to remember exactly the day, the city did a proclamation, and I'm just going to read it if I can to you, which requires glasses. Nirmal Singh Gill Memorial Day, January 4th, 2023. Whereas Nirmal Singh Gill was killed in a violent act
while defending the Guru Nanak Sikh Gurdwara on January the 4th, 1998. And whereas the City of Surrey condemns such horrible acts as acts against Mr. Gill and his commitment to protecting all people from hate, racism, and discrimination. And whereas the City of Surrey believes that fighting racism and celebrating diversity in all its forms helps to create an inclusive, vibrant community in which all individuals live in mutual respect and peace. Now therefore be it resolved that I, Brenda Locke, do hereby declare January 4th, 2023 as Nirmal Singh Gill Memorial Day in the City of Surrey. I will leave this proclamation with his family here. But I just wanted to say that we will, in the City of Surrey, be reviewing all issues, especially around discrimination and racism in our city. It is something that I've wanted to do for a long time. We will be doing that moving forward, and we will have a committee. I will invite people from this Gurdwara absolutely to participate in that, because it is something we just cannot let go. And sometimes they're gross and horrible events like the one with Mr. Gill, and sometimes they're just those very silent things that happen on a day-to-day basis, and we have to stop that. We have to be a community where everyone is welcome, everybody is treated with respect and kindness, and everyone absolutely belongs to this city. So with that, I want to again thank this Gurdwara for having us here for this important day. Waheguru Ji Ke Khalsa, Waheguru Ji Ke Fateh. Thank you. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. Once again, thank you so much, Mrs. Brenda Locke, for sharing your thoughts with the Sangat. And like I said, we hope that we will continue to work together in the future, and we hope that there's a lot of concerns from the community always coming into the temple, because we're representing the community, so people bring a lot of issues to the temple, and we will continue down the road that we will work together with you, and hoping that we can make a better city, which has been in the past few years going down the hell, because like I said, the gangs and drug issues, violence issues, has been raised in the last several years. And when you go on the Google search, and when you search the highest criminal city or violent city, and Surrey is one of the city that pops up on the top of the list. So I hope that we will work together to continue to make the city a better city. And also I would like to thank the team on behalf of the committee. Paji Harry Vance is also here with you, and Paji Harry Kuner is also here with you, and we welcome you, the whole team here on behalf of the temple. And so I hope that we will work in the future, and also, and there's it's time to time that we need a lot of help here in the temple as well. There's a lot of concerns, because there's always something going on. For example, there's a new building is getting ready, as you can see in
in the back of the temple. And there's always, concerns about the permits and, other stuff like that. And we hope that, you will always be there for us and to continue to help us through all those matters. So Khalsa ji, एक बार फिर ਆਪਾਂ जो अज भाई निर्मल सिंह जी ਨੂੰ याद करदਿਆਂ ਹੋਇਆਂ ਸਾਰੇ ਇਕੱਤਰ ਹੋਏ ਆ, क्योंकि दास ने पहलां भी बेनती की सी कि जो गुरु घर का सिद्धांत है, सतगुरु सच्चे पातशाह जी ने जो सिखां नूं सिद्धांत बख्शिश किया है, वो सरबत के भले का सिद्धांत है। सो सारिਆਂ ਨੂੰ ਆਪਾਂ एक बराबर समझते हैं, चाहे जिहड़े मर्जी धर्म दे विचों होवे, चाहे वह औरत होवे चाहे मर्द होवे। सो सारिਆਂ ਨੂੰ बराबरता सतगुरु सच्चे पातशाह जी ने बख्शिश की है। और इहो जिहियां जिहड़ियां घटनावां दुनिया भर उत्ते वापरदियां ने, सानूं नहीं लगता कि सिखां दे विच इहो जी घटनावां कोई वापरी होवे जां सिखां ने इहो जिहा कोई कदम कदी चुक्या होवे, क्योंकि गुरु साहिब जी ने सिद्धांत सानूं इहो जिहे बख्शिश कीते हन जिथे असीं सरबत दे भले दी अरदास करदे हां। सो सिख कदी इहो जी घटनावां बारे कदी सोच भी नहीं सकदा करन बारे। सो गुरु साहिब जी ने सानूं ऐसे उपदेश बख्शिश किए हैं और साडा ये फर्ज बनता है कि उन्हां ते असीं तकड़े होकर पहरा दईए। और जिस तरह भाई गुरप्रीत सिंह जी ने पहलां गल कीती सी कि गुरुद्वारा साहिब वालों हमेशा यतन रहिंदा है कि अगर इहो जी घटना कोई भी वापरदी है, चाहे दुनिया के किसी भी कोने ते होवे, असीं हमेशा यतन करते हैं कि उस दे जो घोर निंदा की जाए, उस दे विरोध आवाज़ जिहड़ी आ वो बुलंद की जाए। सो गुरु साहब जी इस तरह ही सारिਆਂ ਦੇ सिर ते मेहर भरिया हथ रखण, इस तरह ही जबर ते जुल्म के खिलाफ जिहड़ी आ वो आवाज़ हमेशा आउण वाले समय दे विच भी बुलंद करते रहिए। सो हुण गुरुद्वारा साहिब वालों जो सरोपा उहदी दात है, वो आपां जो कुछ व्यक्ति हैं उन्होंने आपां गुरु घर वालों सरोपा की दात जिहड़ी वो बख्शिश करनी है। सो नाउ आई वुड लाइक टू कॉल आवर न्यू मेयर Mrs. Brenda Locke, please come up on the stage. We would like to recognize you. And also Paji Harry Bance, Paji Harry Khunar, and our Honourable Minister Rachana Singh, please come up on the stage. And भाई परमजीत सिंह जी संधू, आप जी नूं भी बेनती है तुसीं भी किरपा करके गुरु घर वालों जो सरोपा दी दात है वो आके सारे जने प्राप्त करो जी। सो खालसा जी, अपना सारिਆਂ ਦਾ ਇਹ फर्ज बनता है कि जिथे किथे भी असीं बैठे हाँ, अगर सानूं इहो जी घटनावां बारे पता लगता है, असीं हमेशा अपना फर्ज समझते हुए उहदे खिलाफ आवाज़ बुलंद करिए। सत श्री अकाल। बोले सो निहाल। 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 सत श्री अकाल। सो एक बार फिर आप समूह संगतां नूं गुरुद्वारा साहिब वालों जीओ आए आखदे हैं। और हुण अखीर दे विच दास बेनती करूँगा गुरुद्वारा साहिब के मुख सेवादार भाई हरदीप सिंह जी निज्जर आप संगतां दे नाल 2-4 मिनट विचार साझे करनगे। उस तो बाद इस प्रोग्राम की जिहड़ी समाप्ति होवेगी। वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। अज आपां 25 साल भाई नरमल सिंह जी उन्होंने हो गए इसी गुरुद्वारा साहिब विखे 4 जनवरी 1998 नूं जिहड़ा नस्ली हमला उन्हां ते होया बजुर्गां ते
ਉਹਨਾਂ ਦਾ ਕਤਲ ਕੀਤਾ ਗਿਆ। ਜਿਸ ਦਿਨ ਤੋਂ ਅਸੀਂ ਪ੍ਰਬੰਧ ਦੇ ਵਿੱਚ ਆਏ, ਕਿਉਂਕਿ ਬਦਕਿਸਮਤੀ ਰਹੀ, ਇਸ ਗੁਰੂ ਘਰ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਰਹੀਆਂ ਅਤੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਆ 5ਵਾਂ ਸਾਲ ਜਾਂਦਾ, ਸਿਲੈਕਸ਼ਨ ਹੋਈ 2 ਵਾਰੀ ਦਾਸਰਿਆਂ 'ਤੇ। ਅਸੀਂ ਆਪਣੇ ਅਣਗੌਲੇ ਹੋਏ ਬਜ਼ੁਰਗਾਂ ਨੂੰ ਯਾਦ ਕਰਨ ਦਾ ਤਹੀਆ ਕੀਤਾ, ਜਿਨ੍ਹਾਂ ਨੂੰ ਵਸਾਰ ਦਿੱਤਾ ਸੀ। ਜਦੋਂ ਨਸਲੀ ਹਮਲੇ ਹੁੰਦੇ ਆ ਜਾਂ ਕਿਸੇ ਵੀ ਘੱਟ ਗਿਣਤੀਆਂ 'ਤੇ ਹਮਲੇ ਹੁੰਦੇ ਆ, ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਕਿਸੇ ਵੀ ਮਜ਼ਹਬ 'ਤੇ ਹੋਵੇ, ਚਾਹੇ ਸਾਡੇ ਮੂਲ ਨਿਵਾਸੀਆਂ ਦੀ ਗੱਲ ਹੋਵੇ, ਚਾਹੇ ਸਾਡੀ ਸਿੱਖ ਕੌਮ ਦੀ ਗੱਲ ਹੋਵੇ, ਚਾਹੇ ਹਿੰਦੂਆਂ ਦੀ ਗੱਲ ਹੋਵੇ, ਚਾਹੇ ਮੁਸਲਿਮ ਭਾਈਚਾਰੇ ਦੀ ਗੱਲ ਹੋਵੇ, ਚਾਹੇ ਈਸਾਈਆਂ ਦੀ ਗੱਲ ਹੋਵੇ, ਅਸੀਂ ਹਰ ਸਮੇਂ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਅਤੇ ਆਵਾਜ਼ ਬੁਲੰਦ ਕੀਤੀ। ਅਤੇ ਅਸੀਂ ਗੁਰਦੁਆਰਾ ਪ੍ਰਬੰਧਕੀ ਟੀਮ ਵੱਲੋਂ ਸਿਟੀ ਆਫ ਸਰੀ ਭੈਣ ਜੀ ਰਚਨਾ ਕੌਰ ਅਤੇ ਭਾਈ ਗੁਰਪ੍ਰੀਤ ਸਿੰਘ ਸਾਰਿਆਂ ਦਾ ਅਤੇ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜਿਹੜੇ ਪਰਿਵਾਰ ਟੋਰਾਂਟੋ ਤੋਂ ਆ ਕੇ ਇੱਥੇ ਉਹਨਾਂ ਬਜ਼ੁਰਗਾਂ ਨੂੰ ਯਾਦ ਕਰਨ ਵਾਸਤੇ ਆਏ, ਅਤੇ ਸਾਰਾ ਜਿਹੜਾ ਭਾਈ ਸਾਹਿਬ ਹੁਣੀ, ਭਾਈ ਗੁਰਪ੍ਰੀਤ ਸਿੰਘ ਜੀ ਹੁਣੀ ਸਾਨੂੰ ਆਪ ਵੀ ਨਾਲ ਦੇ ਨਾਲ, ਕਿਉਂਕਿ ਕਈ ਸਾਡੇ ਵਿੱਚੋਂ ਸਾਡੀ ਕਮੇਟੀ ਦੇ ਵਿੱਚ 98 ਤੋਂ ਬਾਅਦ ਹੀ ਕੈਨੇਡਾ ਦੀ ਧਰਤੀ 'ਤੇ ਆਏ। ਕਈਆਂ ਨੂੰ ਨਹੀਂ ਸੀ ਪਤਾ, ਇਹਨਾਂ ਨੇ ਸਾਡੇ ਨਾਲ ਬੈਠ ਕੇ ਵਿਚਾਰਾਂ ਕੀਤੀਆਂ ਵੀ ਇੱਦਾਂ ਹੋਇਆ ਸੀ ਵੀ ਆਪਾਂ ਪ੍ਰੋਗਰਾਮ ਇੱਦਾਂ ਲਿਖਣਾ। ਅਸੀਂ ਪਿਛਲੇ ਸਾਲ ਉਹਨਾਂ ਬਜ਼ੁਰਗਾਂ ਦੀ ਸੀਨੀਅਰ ਸੈਂਟਰ ਦੇ ਵਿੱਚ ਫੋਟੋ ਵੀ ਸੁਸ਼ੋਭਿਤ ਕੀਤੀ। ਜਦੋਂ ਵੀ ਕਿਤੇ ਘੱਟ ਗਿਣਤੀਆਂ ਦੀ ਗੱਲ ਹੁੰਦੀ ਆ, ਅਸੀਂ ਹਮੇਸ਼ਾ ਹੀ ਖੜ੍ਹੇ ਹਾਂ ਅਤੇ ਸੰਗਤਾਂ ਵਿੱਚ ਵੀ ਅਸੀਂ ਵਚਨ ਦਿੰਦੇ ਹਾਂ। ਜਦੋਂ ਵੀ ਕਿਤੇ ਮਨੁੱਖੀ ਅਧਿਕਾਰਾਂ ਦੀ ਗੱਲ ਹੋਵੇ, ਸਾਡੇ ਸਾਹਮਣੇ ਤਾਂ ਸਾਡੀ ਮੇਅਰ ਨੇ ਵੀ ਜਦੋਂ ਕਿਊਬਿਕ ਦੇ ਵਿੱਚ ਮੌਂਟਰੀਅਲ, ਉੱਥੇ ਸਾਡੇ ਧਰਮ ਦੇ ਚਿੰਨ੍ਹਾਂ 'ਤੇ, ਕਿਸੇ ਵੀ ਕਮਿਊਨਿਟੀ ਦੇ ਚਿੰਨ੍ਹਾਂ 'ਤੇ ਗੱਲ ਹੋਈ, ਅਤੇ ਇਹ ਪਹਿਲਾਂ ਸੀ ਸਰੀ ਤੋਂ, ਜਿਨ੍ਹਾਂ ਨੇ ਇੱਕ ਕੌਂਸਲਰ ਹੁੰਦਿਆਂ ਵੀ ਆਵਾਜ਼ ਬੁਲੰਦ ਕੀਤੀ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਅਤੇ ਮੈਂ ਦੁਬਾਰਾ ਸਿਟੀ ਕੌਂਸਲ ਦਾ ਧੰਨਵਾਦ ਕਰਦਾ, MLA ਭੈਣ ਜੀ ਹੁਣਾਂ ਦਾ ਧੰਨਵਾਦ ਕਰਦਾ, ਅਤੇ ਭਾਈ ਗੁਰਪ੍ਰੀਤ ਸਿੰਘ ਹੁਣਾਂ ਦਾ, ਅਤੇ ਪਰਿਵਾਰ ਤੋਂ ਭਾਈ ਪਰਮਜੀਤ ਸਿੰਘ ਅਤੇ ਸਾਕ ਸੰਬੰਧੀ ਰਿਸ਼ਤੇਦਾਰਾਂ ਦਾ, ਜਿਹੜੇ ਇੱਥੇ ਪਹੁੰਚ ਕੇ ਦੁੱਖ ਦੇ ਵਕਤ ਸ਼ਰੀਕ ਹੋਏ ਹਨ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਅੱਜ ਭਾਈ ਨਿਰਮਲ ਸਿੰਘ ਗਿੱਲ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਹੈ। ਵਿਸ਼ੇਸ਼ ਤੌਰ 'ਤੇ ਆਨਰੇਬਲ ਮੇਅਰ ਮਿਸਿਸ ਬਰਿੰਡਾ ਲੌਕ, ਉਹਨਾਂ ਦੇ ਨਾਲ ਆਨਰੇਬਲ BC ਦੇ ਐਜੂਕੇਸ਼ਨ ਮਿਨਿਸਟਰ ਭੈਣ ਜੀ ਰਚਨਾ ਸਿੰਘ ਜੀ, ਉਸ ਦੇ ਨਾਲ ਨਾਲ ਹੋਰ ਸਾਰੀਆਂ ਸਾਡੀਆਂ ਜੋ ਪਤਵੰਤੇ ਸ਼ਖਸੀਅਤਾਂ ਪਹੁੰਚੀਆਂ ਨੇ। ਸੋ ਜਿੱਥੇ ਅੱਜ ਆਪਾਂ ਭਾਈ ਨਿਰਮਲ ਸਿੰਘ ਨੂੰ ਯਾਦ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਅੱਜ ਆਪਾਂ ਇਹ ਆਪਣੇ ਮਨ ਦੇ ਵਿੱਚ ਸੁਨੇਹਾ ਲੈ ਕੇ ਜਾਣਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦਾ ਜੋ ਮਹਾਨ ਸਿਧਾਂਤ ਹੈ, ਜਿੱਥੇ ਵੀ ਕਿਤੇ ਜੋ ਗਰੀਬ ਦੇ ਨਾਲ, ਕਿਸੇ ਵੀ ਇਨਸਾਨ ਦੇ ਨਾਲ ਜਾਂ ਘੱਟ ਗਿਣਤੀ ਨਾਲ ਧੱਕਾ ਹੁੰਦਾ ਹੈ, ਉੱਥੇ ਆਪਾਂ ਆਪਣੀ ਆਵਾਜ਼ ਬੁਲੰਦ ਕਰਨੀ ਹੈ। ਇਹ ਹੀ ਸਾਡੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਵੇਗੀ। ਬੇਸ਼ੱਕ ਜੋ ਔਰੰਗਜ਼ੇਬ ਦੀ ਜਗ੍ਹਾ 'ਤੇ ਦੂਸਰੇ ਜੋ ਆ ਗਏ ਨੇ, ਹਰ ਇੱਕ ਜੋ ਜ਼ੁਲਮੀ ਲੋਕ ਨੇ ਉਹ ਬਦਲਦੇ ਰਹੇ ਨੇ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਕਿਸੇ ਵਕਤ ਜੋ ਹਿੰਦੂਆਂ ਦੇ ਜਨੇਊ ਲੱਥਣ 'ਤੇ ਆਪਣੀ ਆਵਾਜ਼ ਬੁਲੰਦ ਕੀਤੀ ਸੀ, ਇਸ ਤਰੀਕੇ ਦੇ ਨਾਲ ਸਮੇਂ-ਸਮੇਂ 'ਤੇ ਜੋ ਦੁਸ਼ਟ ਨੇ, ਜੋ ਨਿਜ਼ਾਮ ਨੇ, ਉਹ ਬਦਲਦੇ ਰਹੇ ਨੇ। ਬੇਸ਼ੱਕ ਔਰੰਗਜ਼ੇਬ ਦੀ ਜਗ੍ਹਾ ਦੇ ਉੱਤੇ ਅੱਜ ਭਾਰਤੀ ਹਕੂਮਤ ਹੈ ਔਰ ਵੱਖੋ ਵੱਖਰੇ ਨਸਲੀ ਹੋਰ ਲੋਕ ਨੇ, ਇਹ ਬਦਲਦੇ ਰਹਿਣਗੇ, ਪਰ ਗੁਰੂ ਦੇ ਸਿੱਖ ਨੇ ਹਮੇਸ਼ਾ ਆਪਣੇ ਗੁਰੂ ਦੇ ਪਰਮ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ ਹਮੇਸ਼ਾ ਜੋ ਸਰਬੱਤ ਦੇ ਭਲੇ ਦੀ ਆਵਾਜ਼ ਬੁਲੰਦ ਕਰਨੀ ਹੈ। ਸੋ ਬਹੁਤ ਹੀ ਧੰਨਵਾਦ ਹੈ ਸਮੂਹੀ ਗੁਰਮੁਖ ਪਿਆਰਿਆਂ ਦਾ।